साहब, वाहिगुरु जी की फतेह। इस हुण कोई दो राय नहीं हैगी कि पढ़ाई लिखाई ही एक बहुत वड्डा जरिया है जिस नाल सब नू अगे वधन दा मौका मिलदा है। तो गल बहुत ही जरूरी है बच्चियां लई ज़्यादा कहना। तो ये सानू भी पता है कि सरकार भी नाल नाल ही अजे प्रोग्राम चाहती रहती है कि जिन्हां नाल स्कूल दे ड्रॉप आउट कटे। तो ये भी उस पहल भी काम एक उस तरह की ही पहल है कि बच्चियां स्कूल पहुँचन। इस करके वो स्कूल ना सिर्फ इसलिए कि वो स्कूल पहुँच नहीं रही हैं जहाँ स्कूल बहुत दूर है, सिर्फ इसलिए उन्होंने ड्रॉप आउट रेट ना घटे। तो ये भी सानू पता है कि उस स्कूल पहुँचन गियाँ तो समाज की तरक्की होएगी। तो जो असी समाज की तरक्की एक पासे रख भी दईए तो हुण जमाना आ गया कि असी कल्लियां उन्होंने भी गल करिए। तो कल वूमेन्स डे सीगा तो उसनू मद्देनज़र रखते हुए असी ये पहल की है कि उन्होंने एक वधिया पढ़ाई लिखाई का मौका मिले। तो वो इवें ही मिलेगा जो वो स्कूल तो पहुँच पाएगियाँ। तो उन्होंने इस दे नाल नाल उन्होंने होर फ्यूचर फाइनैंशियल इंडिपेंडेंस, पोलीटिकल इंडिपेंडेंस, वो सानू सब पता है कि वो फ्लो पढ़ाई लिखाई तो ही शुरू हुंदा हैगा। तो ये पहल जिहड़ी हैगी है उस के कदम जिहड़ा है उस वल ही चुकिया गया उस इस करके ताकि बच्चियां दे सपने पूरे हो सके। कितने साइकिल दिते गए थे? अज तो असी शुरुआत की है, बड़ी छोटी जी शुरुआत है, 20 साइकिलों तो शुरू कर रहे हैं। तो कोशिश करांगे कि आउंदे हां सालां च भी असी कोई ना कोई इहो जिहा प्रोग्राम करते रहिए जिन्हां नाल असीं एटलीस्ट बच्चियां दे अगे वधन दे विच योगदान पाउंदे रहिए। अक्सर ही लड़कियां जिहड़ियां ने इसे करके घरों बाहर नहीं निकल पाउंदियां क्योंकि उन्हां नूं साइकिल दा जां स्कूल दूर होण करके की लगदा कितना का लाभ बन जाए साबित होएगा इस तरह की पहल करने नाल? मैनूं लगदा है कि बहुत लाभबंद होएगा ये वाली पहल क्योंकि उन्हां नूं की हुंदा है कि गर्मी आ जांदियां है तो वह तुर के आना मुश्किल हो जाता है जां फिर ट्रैफिक की वजह नाल टाइम लगता है, टाइम बचेगा उन्हां दा बच्चियां दा स्कूल पहुँचण लई। तां उहदे नाल उह अपना होर उस टाइम बचेगा तो ओबियसली होर कितने जगह वधिया यूटिलाइजेशन कर पाएगियाँ। तो अच्छी पहल है उस वल, तो मैंने लगता है कि होर लोगों भी अगे आना चाहिए। साढ़े वालों तो बस एक छोटा जहा कदम है कि बस ही भी कुछ समाज में वापस करिए तो बाकियों भी सेध मिले कि असी कुछ ना कुछ योगदान पाइए। ये मेरा अपना पिंड है। ਚਾਰ ਤੋਂ ਪੰਜ ਕਿਲੋਮੀਟਰ ਦਾ ਫਰਕ ਹੈ ਨਾਲੇ ਕਿਉਂਕਿ ਮੇਰਾ ਆਪਣਾ ਪਿੰਡ ਸੀਗਾ ਤੇ ਸਾਨੂੰ ਲੱਗਿਆ ਕਿ ਸ਼ੁਰੂਆਤ ਇਸ ਤੋਂ ਕਰਨੀ ਚਾਹੀਦੀ ਹੈ। ਮੈਨੂੰ ਬਹੁਤ ਵਧੀਆ ਮਿਲਿਆ, ਉਹਨਾਂ ਨੇ ਸਭ ਨੇ ਆਣ ਕੇ ਧੰਨਵਾਦ ਕੀਤਾ ਕਿ ਸਾਨੂੰ ਇੱਕ ਵਧੀਆ ਪਹਿਲ ਹੈਗੀ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਚਲੋ ਐਡਾ ਕੋਈ ਬਹੁਤ ਵੱਡਾ ਕਦਮ ਤਾਂ ਨਹੀਂ ਹੈ ਬਟ ਸਾਡੇ ਵੱਲੋਂ ਅਗਰ ਇੱਕ ਛੋਟਾ ਜਿਹਾ ਕਦਮ ਵੀ ਕਿਸੇ ਦੀ ਜ਼ਿੰਦਗੀ ਨੂੰ ਸੁਚਾਰੂ ਬਣਾਉਣ 'ਚ ਜਾਂ ਕੋਈ ਉਹਦੇ ਅੱਗੇ ਉਹਦਾ ਸੁਚਾਰੂ ਬਣਾਉਣ 'ਚ ਅਗਰ ਕੁਛ ਕੋਈ ਵੀ ਸਾਡੇ ਵੱਲੋਂ ਕਦਮ ਉਹਨਾਂ ਦੇ ਹੈਲਪ ਕਰਦਾ ਤਾਂ ਮੈਨੂੰ ਲੱਗਦਾ ਕਿ ਸਭ ਲਈ ਬਹੁਤ ਵਧੀਆ। ਹਾਂਜੀ, ਜਿਵੇਂ ਕਿਹਾ ਹੈ ਕਿ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਸਪੈਸ਼ਲੀ ਬੱਚੀਆਂ ਨੂੰ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ ਰਹੇ ਅਤੇ ਇਹੋ ਜਿਹਾ ਕੋਈ ਨਾ ਕੋਈ ਕੰਮ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਹੀ ਕਰਦੇ ਰਹੀਏ। ਪਿੰਡਰ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਬੱਚਿਆਂ ਦੇ ਲਈ ਪਹਿਲਕਰਮੀ ਕੀਤੀ ਗਈ ਹੈ ਔਰ ਖਾਸ ਤੌਰ 'ਤੇ ਵੂਮੈਨਸ ਡੇ ਸੀਗਾ ਕੱਲ੍ਹ, ਉਹਨੂੰ ਲੈ ਕੇ ਮੱਦੇ ਨਜ਼ਰ ਕੀਤੀ? ਹਾਂਜੀ, ਬਹੁਤ ਹੀ ਵਧੀਆ ਈਵੈਂਟ ਇਹ ਹੋਇਆ ਵਾ ਕਿ ਸਾਡੀ ਛੋਟੀ ਭੈਣ ਬੇਟੀ ਰੁਪਿੰਦਰ ਕੌਰ ਜੋ ਕਿ ਬੁੱਟਰ ਪਰਿਵਾਰ ਦਾ ਅਤੇ ਖਾਸ ਕਰਕੇ ਬਾਬਾ ਬਕਾਲਾ ਸਬ ਡਿਵੀਜ਼ਨ ਦਾ ਇਹਨੇ ਬਹੁਤ ਹੀ ਮਾਣ ਉੱਚਾ ਕੀਤਾ ਵਾ ਕਿਉਂਕਿ ਸਾਡੀ ਸਬ ਡਿਵੀਜ਼ਨ ਬਾਬਾ ਬਕਾਲਾ ਸਾਹਿਬ ਦੇ ਵਿੱਚ ਪਿਛਲੇ ਸਮੇਂ ਤੋਂ PCS ਜਿਵੇਂ ਸਠਿਆਲਾ ਤੋਂ ਬਣੇ ਸੀ ਸਕੱਤਰ ਸਿੰਘ, ਹੁਣ ਇਹਨਾਂ ਤੋਂ ਬਾਅਦ ਇਹ ਨਾਇਬ ਤਹਿਸੀਲਦਾਰ ਨਿਯੁਕਤ ਹੋਏ ਆ ਅਤੇ ਸਾਨੂੰ ਇਸ ਛੋਟੀ ਭੈਣ ਤੋਂ ਆਸ ਆ ਵੀ ਇੱਥੇ ਇਹਦੀ ਇਹ ਡੈਸਟੀਨੇਸ਼ਨ ਹੈ ਜਿਹੜਾ ਮੰਜ਼ਿਲ ਨਹੀਂ ਗੀ ਇਹ ਅੱਗੇ ਸਫ਼ਰ ਕਰੇਗੀ, ਇਹ PCS ਜੁਡੀਸ਼ੀਅਲ ਹੋਵੇ, PCS ਐਗਜੈਕਟਿਵ ਹੋਵੇ ਅਤੇ ਇੱਥੋਂ ਤੱਕ ਆਸ ਕਰਾਂਗੇ ਕਿ IAS ਵੀ ਕਰੇ ਅਤੇ ਆਪਣਾ ਮੰਜ਼ਿਲ ਜਿਹੜਾ ਵਾ ਅੱਗੇ ਜਿਹੜੀ ਆ ਸਫ਼ਰ ਜਾਰੀ ਰੱਖ ਕੇ ਅਤੇ ਅੱਗੇ ਜਿਹੜਾ ਵਾ ਅੱਗੇ ਮਤਲਬ ਉੱਚ ਬੁਲੰਦੀਆਂ ਨੂੰ ਜਿਹੜੀ ਇਹ ਛੂਵੇ। ਦੂਜੀ ਜਿਹੜੀ ਗੱਲ ਤੁਸੀਂ ਕੀਤੀ ਆ ਔਰਤ ਦਿਵਸ ਸੀਗਾ ਕੱਲ੍ਹ, ਬੇਟੀ ਪੜ੍ਹਾਓ ਅਤੇ ਬੇਟੀ ਬਚਾਓ, ਹੁਣ ਬੇਟੀਆਂ ਨੂੰ ਪ੍ਰੋਤਸਾਹਨ ਕੀਤਾ ਗਿਆ ਵਾ ਕਿ ਉਹਨਾਂ ਦਾ ਸਫ਼ਰ ਜਿਹੜਾ ਵਾ ਵਧੀਆ ਹੋਵੇ, ਚਾਹੇ ਘਰ ਤੋਂ ਸਕੂਲ 2 ਕਿਲੋਮੀਟਰ ਦੂਰ ਆ ਚਾਹੇ ਘਰ ਤੋਂ ਸਕੂਲ 1 ਕਿਲੋਮੀਟਰ ਦੂਰ ਆ, ਬੇਟੀ ਸਫ਼ਰ ਕਰਨ ਵਾਸਤੇ ਖਾਸ ਕਰਕੇ ਜਿਹੜੀਆਂ ਗਰੀਬ ਪਰਿਵਾਰਾਂ ਦੀਆਂ ਬੇਟੀਆਂ ਵਾ ਕਿਉਂਕਿ ਗਰੀਬ ਪਰਿਵਾਰ ਜਿਹੜਾ ਮਹਿੰਗਾਈ ਦਾ ਜ਼ਮਾਨਾ ਵਾ, ਅੱਜ ਕੱਲ੍ਹ ਬੇਟੀ ਨੂੰ ਪੜ੍ਹਾਉਣਾ ਬੇਟੀ ਦੀਆਂ ਫੀਸ ਤਾਰਨੀ ਬੱਚਿਆਂ ਦੀ ਬੜੀ ਔਖੀ ਆ ਅਤੇ ਸਫ਼ਰ ਦਾ ਉੱਤੋਂ ਜਿਹੜਾ ਵਾ ਬਹੁਤ ਜ਼ਿਆਦਾ ਜਿਹੜਾ ਵਾ ਬੱਸ ਸਰਵਿਸ ਜਾਂ ਕੋਈ ਵੀ ਜਿਹੜਾ ਨਿੱਜੀ ਕੋਈ ਟਰਾਂਸਪੋਰਟ ਹੈ ਉਹ ਬੜੀ ਮਹਿੰਗੀ ਪੈਂਦੀ ਹੈ ਅਤੇ ਬੱਚੀ ਆਤਮ ਨਿਰਭਰ ਹੋ ਕੇ ਸਵੇਰੇ ਸਾਈਕਲ ਆਪਣਾ ਲਏਗੀ ਅਤੇ ਸਾਈਕਲ 'ਤੇ ਬੈਠ ਕੇ ਅਤੇ ਸਕੂਲ ਸਮੇਂ ਸਿਰ ਪਹੁੰਚੇਗੀ ਅਤੇ ਇਹਦੇ ਨਾਲ ਉਹਨੂੰ ਪ੍ਰੋਤਸਾਹਨ ਮਿਲੇਗਾ ਕਿ ਜੇਕਰ ਇਹ ਸਾਡੀ ਬੇਟੀ ਸਾਡੀ ਭੈਣ ਰੁਪਿੰਦਰ ਕੌਰ ਜਿਸਨੇ ਕਿ ਅੱਜ ਇਹ ਇਵੈਂਟ ਵੰਡ ਕੇ ਡਿਸਟ੍ਰੀਬਿਊਟ ਸਾਈਕਲ ਕੀਤੇ ਆ, ਜੇਕਰ ਇਹ ਉਹ 'ਚ ਕਲਾਸ 1 ਅਫਸਰ ਨਿਯੁਕਤ ਹੋਈ ਆ ਅਤੇ ਕੱਲ੍ਹ ਨੂੰ ਅਸੀਂ ਵੀ ਚੰਗੀ ਪੜ੍ਹਾਈ ਕਰਕੇ ਇਹ ਬੱਚਿਆਂ ਨੂੰ ਇੱਕ ਜਿਹੜਾ ਵਾ ਇਹ ਤੋਂ ਮੋਟੀਵੇਸ਼ਨ ਮਿਲੇਗੀ ਕਿ ਅਸੀਂ ਵੀ ਚੰਗੀ ਪੜ੍ਹਾਈ ਕਰਾਂਗੇ ਅਤੇ ਅਸੀਂ ਵੀ ਉਹ ਅਹੁਦਿਆਂ 'ਤੇ ਜਿਹੜਾ ਵਾ ਬਰਾਜਾਂਗੇ।
ਪਿੰਡਾ ਸਾਹਿਬ ਕਿੰਨੀ ਕੁ ਜ਼ਰੂਰਤ ਸਮਝਦੇ ਸੀਗੇ ਸਾਈਕਲਸ ਦੀ, ਕਿਉਂਕਿ ਅਕਸਰ ਦਸ ਜਿਸ ਤਰ੍ਹਾਂ ਭੈਣ ਜੀ ਹੁੰਦਾ ਸੀ ਕਿ 5 ਕਿਲੋਮੀਟਰ ਪਿੰਡ ਸੀਗਾ, ਸਕੂਲ ਕਾਫੀ ਦੂਰ ਹੁੰਦਾ ਸੀਗਾ, ਕਿ ਲੱਗਦਾ ਕਿ ਬੱਚਿਆਂ ਦੀ ਪੜ੍ਹਾਈ ਇਸੇ ਕਰਕੇ ਸਫਲ ਹੁੰਦੀ ਸੀਗੀ ਅਤੇ ਹੁਣ ਇਹਦਾ ਥੋੜ੍ਹੀ ਬੱਚਿਆਂ ਨੂੰ ਥੋੜ੍ਹੀ ਕਹਿੰਦੇ ਕਹਿਣ ਦਾ ਮਤਲਬ ਕਿ ਹੋਰ ਸੌਖ ਮਿਲੇਗਾ ਜੇਕਰ ਜ਼ਰੂਰਤ ਪਏਗੀ ਤਾਂ ਅਤੇ ਹੋਰ ਮੇਨ ਬੱਚੇ ਨੂੰ ਘਰ ਤੋਂ ਫੀਸ ਮਿਲ ਜਾਂਦੀ ਆ, ਕਿਤਾਬਾਂ ਮਿਲ ਜਾਂਦੀਆਂ ਵਾ, ਅਤੇ ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਜਿਹੜਾ ਕਿ ਖਾਸ ਕਰਕੇ ਸਾਈਕਲ ਜਿਹੜਾ ਵਾ ਇਹਦੇ ਉੱਤੇ ਖਾਸ ਕਰਕੇ ਬੱਚਿਆਂ ਨੂੰ ਜਿਸ ਤਰ੍ਹਾਂ ਬੱਸ ਪਾਸ ਬਣਦੇ ਆ ਨਾ ਜਿਹੜੇ ਬੱਚੇ ਦੂਰ ਜਾਂਦੇ ਆ, ਮੈਂ ਤਾਂ ਕਹਿੰਦਾ ਸਰਕਾਰਾਂ ਨੂੰ ਬੱਚੇ ਹਰੇਕ ਬੱਚੇ ਨੂੰ ਜਿਹੜਾ 5ਵੀਂ ਤੋਂ ਉੱਪਰ 10ਵੀਂ ਤੱਕ ਉਹਨੂੰ ਫ੍ਰੀ ਸਾਈਕਲ ਦੇਣਾ ਚਾਹੀਦਾ, ਪਰ ਸਰਕਾਰਾਂ ਕੀ ਕਰਦੀਆਂ ਵਾ ਸਿਰਫ ਜਦੋਂ ਇਲੈਕਸ਼ਨਾਂ ਨੇੜੇ ਆਉਂਦੀਆਂ ਨਾ ਉਦੋਂ ਸਿਰਫ ਉਹਨਾਂ ਨੂੰ ਇੱਕ ਜਿਹੜਾ ਵਾ ਇੱਕ ਚੇਤਾ ਆਉਂਦਾ ਵਾ, ਇੱਕ ਜਿਹਨੂੰ ਕਹਿੰਦੇ ਆ ਕਿ ਪ੍ਰਾਪੋਗੰਡਾ ਦਾ ਜ਼ਰੀਆ, ਸਿਰਫ ਉਹ ਵੀ ਕੁਝ ਬੱਚਿਆਂ ਨੂੰ ਸਾਈਕਲ ਦੇ ਦਿੱਤੇ ਜਾਂਦੇ ਆ, ਅੱਜ ਇਹਨਾਂ ਨੇ 20 ਬੱਚੇ ਜਿਹੜੇ ਆ 8ਵੀਂ 9ਵੀਂ 10ਵੀਂ ਜਮਾਤ ਦੇ ਉਹਨਾਂ ਨੂੰ ਸਾਈਕਲ ਦਿੱਤੇ ਆ, ਅਤੇ ਅੱਗੇ ਤੋਂ ਹੋਰ ਵੀ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਪ੍ਰੋਤਸਾਹਨ ਮਿਲੂਗਾ ਅਤੇ ਹੋਰ ਵੀ ਪ੍ਰੋਗਰਾਮ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਇਹ ਛੋਟਾ ਨਹੀਂ ਗਾ, ਇਹ ਬੱਚੇ ਵਾਸਤੇ ਇੱਕ ਜਿਹੜਾ ਮੁੱਢਲਾ ਕਦਮ ਆ ਜਿਹੜਾ ਕਿ ਉਹਦਾ ਸਫ਼ਰ ਸਿੱਧਾ ਬੱਚੇ ਦਾ ਟਾਈਮ ਬਚੇਗਾ, ਉਹਨੂੰ ਕੋਈ ਵੇਟ ਨਹੀਂ ਕਰਨੀ ਪਏਗੀ ਕਿ ਉਹ ਵਹੀਕਲ ਦੀ, ਉਹਨੂੰ ਪੈਦਲ ਨਹੀਂ ਆਉਣਾ ਪਏਗਾ, ਉਸ ਆਉਣ ਦਾ ਅਤੇ ਜਾਣ ਦਾ ਸਮਾਂ ਜਿਹੜਾ ਉਹਦਾ ਬਚੇਗਾ ਉਹ ਵੱਧ ਤੋਂ ਵੱਧ ਪੜ੍ਹਾਈ ਵਿੱਚ ਅਤੇ ਖੇਡਾਂ ਦੇ ਵਿੱਚ ਜਿਹੜਾ ਵਾ ਉਹ ਵਿਅਸਤ ਕਰੇਗਾ ਆਪਣਾ ਸਮਾਂ। ਮੈਂ ਸਾਬਕਾ ਸਰਪੰਚ ਬਲਬੀਰ ਸਿੰਘ, ਸਰਦਾਰ ਨਿਰਮਲ ਸਿੰਘ FSO ਰਿਟਾਇਰਡ ਦਾ ਛੋਟਾ ਬ੍ਰਦਰ, ਕਸ਼ਮੀਰ ਸਿੰਘ ਦਾ ਵੱਡਾ ਬ੍ਰਦਰ ਅਤੇ ਭਿੰਡਰ ਸਾਹਿਬ ਦਾ ਦੋਸਤ। ਇਹ ਸਾਡੀ ਬੇਟੀ ਬਹੁਤ ਹੀ ਹੋਣਹਾਰ ਅਤੇ ਲਾਇਕ ਸੀ, ਪਹਿਲਾਂ ਵੀ ਇਹਨੇ 3 ਵਾਰੀ PCS ਦਾ ਪੇਪਰ ਸਿਲੈਕਟ ਕੀਤੇ ਸੀ, ਕਲੀਅਰ ਕੀਤੇ ਸੀ, ਪਰ ਸਰਕਾਰਾਂ ਦੀ ਨਲੈਕੀ ਦਾ ਕਾਰਨ ਇੰਟਰਵਿਊ ਦੇ ਵਿੱਚੋਂ ਕੱਢ ਦਿੰਦੇ ਗਏ, ਕਿਉਂਕਿ ਇੰਟਰਵਿਊ 'ਚ ਹੀ ਇੱਕ ਇਹੋ ਜਿਹੀ ਇੰਟਰਵਿਊ ਰੱਖਦੇ ਆ ਜਿਹਦੇ ਵਿੱਚ ਸਰਕਾਰਾਂ ਰਿਸ਼ਵਤ ਲੈ ਸਕਣ, ਪਰ ਇਹ ਸਰਕਾਰ ਨੇ ਇੱਕ ਪਾਰਦਰਸ਼ਤਾ ਦੇ ਤਹਿਤ ਉਹ ਇੰਟਰਵਿਊ ਖਤਮ ਕਰਕੇ ਤੂੰ ਹੋਣਹਾਰ ਬੱਚਿਆਂ ਨੂੰ ਨੌਕਰੀ ਦਿੱਤੀ ਆ ਜਿਸ 'ਚ ਸਾਡੀ ਬੇਟੀ ਸਿਲੈਕਟ ਹੋਈ ਆ। ਅਸੀਂ ਕਾਮਨਾ ਕਰਦੇ ਹਾਂ ਕਿ ਇਹ ਬੇਟੀ ਬਹੁਤ ਉੱਚੀਆਂ ਬੁਲੰਦੀਆਂ ਨੂੰ ਛੂਹੇ ਅਤੇ ਅੱਜ ਨਾਇਬ ਤਹਿਸੀਲਦਾਰ ਸਿਲੈਕਟ ਹੋ ਕੇ ਪਹਿਲਾਂ ਇੰਨਾ ਇਮਟ ਇਹ ਕੀਤਾ ਕਿ ਜਿਹੜੀਆਂ ਬੱਚੀਆਂ ਗਰੀਬ ਆ ਉਹ ਸਕੂਲੇ ਆਉਣ 'ਚ ਉਹਨਾਂ ਨੂੰ ਬਹੁਤ ਦਿੱਕਤ ਹੁੰਦੀ ਆ, ਕਿਉਂਕਿ ਅੱਜ ਜਿਹੜਾ ਸਾਡਾ ਸਮਾਜ ਵਾ ਉਹ 'ਚ ਨਸ਼ੇ ਬਹੁਤ ਵੱਧ ਚੁੱਕੇ ਆ, ਨਸ਼ਿਆਂ ਦੇ ਕਾਰਨ ਗੁੰਡਾ ਅੰਸਰ ਵੀ ਵੱਧ ਚੁੱਕੇ ਆ ਜਿਹੜੀਆਂ ਕਿ ਬੱਚੀਆਂ ਨੂੰ ਆਉਂਦਿਆਂ ਜਾਂਦਿਆਂ ਤੰਗ ਕਰਦੇ ਆ। ਹੁਣ ਜਿਹੜੀਆਂ ਬੱਚੀਆਂ ਨੂੰ ਸਾਈਕਲ ਦਿੱਤੇ ਗਏ ਆ ਉਹਨਾਂ ਵੱਲ ਵੇਖ ਕੇ ਉਹਨਾਂ ਦਾ ਉਤਸ਼ਾਹ ਤਾਂ ਵਧਿਆ ਹੀ ਆ, ਪਰ ਹੋਰ ਬੱਚੀਆਂ ਦਾ ਵੀ ਉਤਸ਼ਾਹ ਵਧੂਗਾ। ਅਸੀਂ ਅੱਜ ਜਿਹੜਾ ਇਹ ਪਰਿਵਾਰ ਸਾਰੇ ਨੇ ਸਾਡੀ ਬੱਚੀ ਦੀ ਤਹਿਸੀਲਦਾਰ ਨਾਇਬ ਤਹਿਸੀਲਦਾਰ ਦੇ ਸਿਲੈਕਟ ਹੋਣ 'ਤੇ ਖੁਸ਼ੀ 'ਚ ਇਹ ਹੈਲਪ ਕੀਤੀ ਆ, ਇਹ ਅੱਗੇ ਤੋਂ ਵੀ ਅਸੀਂ ਦਿਲੋਂ ਕਰਦੇ ਰਹਾਂਗੇ। ਅਸੀਂ ਹਰ ਉਸ ਬੱਚੇ ਦੀ ਹੈਲਪ ਕਰਾਂਗੇ ਜਿਹੜਾ ਬੱਚਾ ਹੁਸ਼ਿਆਰ ਅਤੇ ਪੜ੍ਹਨਾ ਚਾਹੁੰਦਾ ਹੋਊ ਪਰ ਘਰ ਤੋਂ ਗਰੀਬ ਹੋਊਗਾ, ਹਰ ਉਸ ਗਰੀਬ ਦੀ ਤਹਿ ਦਿਲੋਂ ਮਦਦ ਕਰਦੇ ਹਾਂ, ਪਹਿਲਾਂ ਵੀ ਕਰਦੇ ਰਹੇ, ਹੁਣ ਵੀ ਕੀਤੀ ਅਤੇ ਅੱਗੇ ਤੋਂ ਵੀ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।